एक छोटी बच्ची का भी सारे पता होगा जिन्हें कहा कि मेरा घाटा हत्ता तो यह है फादर जो कोई मशीन वेली ना हो अपने डेली ब्लॉग होंगे की होंगे अपनी रेगुलर लाइफ आ जाती है रेगुलर लाइफ अपन कुछ नहीं पता होंगे की होना की नहीं होना अब जिन्ना जरूर है कि दो तीन मोडिफिकेशन पक्या है वो तो करवाया आ बाकी बहुत दिनों तो एक मैसेज आ रहा कहते वह छोटा कितने गया तो बहुत छेती प्रडिक्ट कर लग पेंदे लोग कि खरे बेचती होनी इन गड्डिया की करनी जो कोई बेचनी बुचनी भी हो ना तो मैं दस के बेचूंगा इदा नहीं बेचता और जी गड्डी है ना वो कोई लैके गया से हम फिलहाल इनू हवेली खड़ी करा क्योंकि इतने तीन गड्डिया खड़ी करने योगी जगह है तो जो आप मोडिफाई होगी ना इन दोनों चो फिर एक हवेली खड़ी करा करा उन्होंने तो पक्का इतनी खड़ी करना क्योंकि रेगुलर बेसिस पर उही ज़्यादा चलूगी इन दोनों चो फिर एक उधर चल जाया करूगा तो वारी सर इतने होंदिया रहूगिया खड़िया क्योंकि इतने तीन गड्डिया की जगह आ तो इधर मैं कोठी चीज करके नहीं लगा क्योंकि इधर चलती है अपनी वह रिपेयर उत्थे पेंट पूंट हों पाया तो मैं डर आया कि पेंट पूंट उत्ते पै जाए तो अज फिलहाल इनू चले आप मोडिफाई थोड़ी करवा दैन वो वाली उत्थे ला के दो तीन दिन हले वो रैसट करूगी दैन वो इतने आजगी तो इतनी जो आ गई फिर चलानी आप उही है क्योंकि असली वाइव अपन उच्ची आँगी है चलो रेडी स्टडी होकर फटाफट तुम्हें मिलते हैं सो इनू इतने रात तो इतने रहूगी जिदन इनू आप दूजे पास लवेंगे फिर दूजी इतने आजगी इदी जिग-जैग चलता रहा करना भाई आप हो गए रेडी स्टडी तो हूँ ना आप एक फोन कर लगा मैं तुम्हें यार पहले फोन करा फिर तुम दसदा कि कौन है तो कौन नहीं बहुत ध्यान ना सुने यार मैं पहली बार बंदे गल कर लगा जो उसका इंसीडेंट हुआ इंसीडेंट की होया मैं दसदा तुम सारी गल चलो दस ही दिना लतीफपुरे सारे पता होगा एक छोटी बच्ची का भी सारे पता होगा जिन्हें कहा कि मेरा घाटा हत्ता तो यह है वह फादर मैं मैसेज करता कि वीरे कोई भी लोड़ हुई तो मैंने फोन मार ली तो वीरे का अच्छ फोन आया हुआ है सुते उठन तो पहला तो हम मैं कॉल कर लगा रेडी स्टडी हो गए भाई मेरे ना मतलब ना लिंक दिया पहले दिन तो ही मैंने न्यूज़ भेजता रहा तो अज न्यूज़ ये आई आ कि सारे मुकर गए जिन्हें डीसी जिन्हें नगर निगम जिन्हें तहसीलदार पटवारी SDM सारे मुकर गए कि असी कुछ नहीं किया इस पता नहीं कौन कर गया तो केंद्र ने सेंट्रल ने रेल बनाई इन्हों की प्रोपर यही आ ये हैडलाइन भी यही है जो मैं तुम्हें बोल के दस रहा हाँ तो अफसर ने रेल बनाई तो वह कहें असी किसी ने भी मतलब है ना सारे मुकर गए कि असी कुछ नहीं किया तो कुड़ी का फादर आ जी कुड़ी ने बोलिया ही हैलो हाँ जी वीर कि ठीक ठाक ठीक बस चढ़ती गला भाई चढ़ती गला मैं यार भाई आना सी मैं कई बार है ना तकिया मैं यार भी हले जनता बाबा ही आ मैं तुम्हें पहला भी है ना फोन कर लगा है कि भाई कोई लोड हुई जरूर याद करो तो हम की सीन की भाई चल रहा उ अपनी सुप्रीम कोर्ट वाले सी लगी जा उधर अपने केंद्र सरकार ने इदा किया सुप्रीम कोर्ट का ना ऑर्डर सी हाई कोर्ट नूं देखण दा अच्छा जी हाई कोर्ट ने डायरेक्शन दित्ती मार्क डिमार्केशन दी ठीक है जी मतलब की मैं पहले दिन तो देख रहा है बेटी आ ते मैं हुण मतलब की मेरे लायक सेवा दसो की मैं लायक सेवा है जिदा ओ हैगा अपने ओ मुंडा की नाम दा सहज जय सहज हां जी ते तुसी हां जी इत्थे एक अपील कर दो भी एक तरीक नु वध वध पहुंचण मैं कहा ताडे कोल आके करदे आ ठीक आ असीं कोल ही आण के करनी आ हां जी गुड़िया नु नाल खड़े करके करनी आ बिल्कुल कुड़ी दी ठीक आ ठीक सारे पहुंचण
ਕੋਈ ਚੱਕ ਮੈਂ ਕਿਹਾ ਕੋਈ ਚੱਕਰ ਨਹੀਂ ਵੀਰ ਮੈਂ ਕਿਹਾ ਠੀਕ ਹੈ ਕੋਈ ਚੱਕਰ ਨਹੀਂ ਫਿਕਰ ਨਾ ਕਰੋ ਠੀਕ ਹੈ ਠੀਕ ਹੈ ਜਨਾਬ ਓਕੇ ਓਕੇ ਸੋ ਬਾਬਾ ਜੀ ਆਪਾਂ ਆ ਗਏ ਇਹਦੀਆਂ ਬੈਕ ਲਾਈਟ ਸਮੋਕ ਕਰਾਉਣ ਜਿੱਦਾਂ ਦੂਜੀ ਦੀਆਂ ਕਰਾਈਆਂ ਉਹ ਬਈ ਪਿੱਛੇ ਤੋਂ ਸ਼ੀਸ਼ੇ ਸਾਈਡ ਮੇਰੇ ਤੋਂ ਦੇਖੋ ਉਹ ਪਿੱਛੇ ਸਮੋਕ ਮਤਲਬ ਸਾਡੇ ਮੈਜ਼ਰਮੈਂਟ ਕਰ ਰਿਹਾ ਕਿੰਨਾ ਕਿੰਨਾ ਕੱਟਣਾ ਕਿੰਨਾ ਕਿੰਨਾ ਨਹੀਂ ਤੇ ਚਲੋ ਕਰਾ ਕੇ ਤੇ ਤੁਹਾਨੂੰ ਦਿਖਾਉਂਦੇ ਹਾਂ ਤੇ ਮੂਹਰੇ ਵਾਈਜ਼ਰ ਵੀ ਅੱਜ ਲਵਾ ਲਵਾਂਗੇ ਜਿਹੜਾ ਅੱਗੇ ਵਾਈਜ਼ਰ ਲੱਗਦਾ ਆ ਜਿਹੜਾ ਦੂਜੇ ਲੱਗਾ ਉਹ ਵੀ ਲਵਾ ਲਵਾਂਗੇ ਤੇ ਇੱਕ ਦੋ ਚੀਜ਼ਾਂ ਹਲੇ ਮਤਲਬ ਇਹ 'ਚ ਬਹੁਤ ਕੁਛ ਹਲੇ ਕਰਾਉਣਾ ਮੈਂ ਮਤਲਬ ਬਹੁਤ ਕੁਛ ਲਿਸਟਡ ਆ ਜਿਹੜਾ ਹਲੇ ਮੈਂ ਦੂਜੀ 'ਚ ਨਹੀਂ ਕਰਾਇਆ ਦਿਖਾਊਂਗਾ ਤੁਹਾਨੂੰ ਹਲੇ ਫਿਲਹਾਲ ਉਹੀ ਕਰਾ ਰਿਹਾ ਜਿਹੜਾ ਦੂਜੀ 'ਚ ਆ ਕਰਾਇਆ ਹੋਇਆ ਫਿਲਹਾਲ ਹਲੇ ਉਹ ਕਰਾ ਕੇ ਤੇ ਉਸ ਤੋਂ ਬਾਅਦ ਐਕਸਟਰਾ ਵੀ ਇਹ 'ਚ ਬਹੁਤ ਕੁਛ ਕਰਨਾ ਹਲੇ ਇਕੱਲਾ ਹੀ ਆ ਬਾਈ ਅੱਜ ਕਿਉਂਕਿ ਆਪਾਂ ਪਹਿਲਾਂ ਆ ਸ਼ੋਪ ਦਾ ਪਾਇਆ ਸੀਗਾ ਕਿ ਆਪਾਂ ਇੱਥੋਂ ਕਰਾਇਆ ਵਧੀਆ ਕੀਤਾ ਸੀ ਉਦਣ ਮੁੰਡੇ ਨੇ ਕੰਮ ਤੇ ਉਹ ਫੇਰ ਸੇਮ ਕੋਈ ਕਰਾ ਕੇ ਗਿਆ ਇੱਥੋਂ ਤੇ ਹੁਣ ਹੋਰ ਜਾਣੇ ਆਊਗੇ ਦੇਖਿਓ ਜਦੋਂ ਇਹਦਾ ਪਾਊਂਗਾ ਬਲੌਗ ਫਿਰ ਹੋਰ ਜਾਣੇ ਆਊਗੇ ਥੱਲੇ ਇਹਦੇ ਉੱਤੇ ਹੋਰ ਵੀ ਬਹੁਤ ਖੁਰਾਫਾਤੀ ਚੀਜ਼ਾਂ ਕਰਨ ਲੱਗਾ ਆ ਇਹ ਤਾਂ ਚਲੋ ਕਰਨੀਆਂ ਆ ਹੈ ਨਾ ਅਤੇ ਤਿੰਨ ਚੀਜ਼ਾਂ ਹੋਰ ਕਰਨੀਆਂ ਹੁਣ ਆਪਾਂ ਤਿੰਨ ਚੀਜ਼ਾਂ ਹਲੇ ਹੋਰ ਕਰਨੀਆਂ ਅਤੇ ਆਹ ਦੋ ਤਾਂ ਹੋ ਜਾਣੀਆਂ ਫੋਗ ਅਤੇ ਸੋਰੀ ਸਮੋਗ ਅਤੇ ਬੱਗ ਡਿਫਲੇਟਰ 'ਤੇ ਦੋ ਚੀਜ਼ਾਂ ਲਵਾਈ ਲੈਣੀਆਂ ਇਹ ਤੋਂ ਬਿਨਾਂ ਵੀ ਹਲੇ ਤਿੰਨ ਚੀਜ਼ਾਂ ਆਪਾਂ ਹੋਰ ਕਰਨੀਆਂ ਭਾਈ ਹੋ ਗਈਆਂ ਸਮੋਗ ਕਿਆ ਬਾਤ ਹੈ ਟੂ ਗੁੱਡ ਹੁਣ ਆਪਾਂ ਅੱਗੇ ਵਾਈਜ਼ਰ ਲਾਈਏ ਬਾਈ ਕੱਢ ਲਓ ਉਹ ਪਿਆ ਵਾਈਜ਼ਰ ਲਾਈਏ ਜਿੱਦਾਂ ਵਧੀਆ ਲੱਗਾ ਬਾਈ ਉੱਦਾਂ ਹੀ ਲਾਇਓ ਜਿੱਦਾਂ ਆਪਾਂ ਪਹਿਲਾਂ ਲਾਇਆ ਐਂ ਪੂਰਾ ਠੋਕ ਕੇ ਲਾਇਓ ਜਿਹੜਾ ਉੱਠੇ ਨਾ ਬਾਅਦ 'ਚ ਸੋ ਆਹ ਚੀਜ਼ ਵੀ ਲਾਉਣ ਲੱਗੇ ਹੁਣ ਇਹਦੇ ਆਪਾਂ ਇੱਕ ਚੀਜ਼ ਤੁਹਾਨੂੰ ਹਲੇ ਹੋਰ ਦਿਖਾਊਂਗਾ ਸੋ ਚੱਕੋ ਆਹ ਵੀ ਲੱਗ ਗਿਆ ਅਤੇ ਆਹ ਪੱਟੀ ਵੀ ਉਹਦੀ ਵੀ ਮੈਂ ਬਲੈਕ ਕਰਾਈ ਸੀ ਅਤੇ ਇਹਦੀ ਵੀ ਕਰਾ ਦਿੱਤੀ ਹੁਣ ਮੈਂ ਇੱਕ ਚੀਜ਼ ਹੋਰ ਕਰਾਉਣੀ ਆ ਬਾਈ ਤੂੰ ਚੱਲ ਆਹ ਲਾ ਇੰਨੇ ਹੈ ਨਾ ਆਹ ਵਾਲੇ DRL ਆ ਜਿਹੜੇ ਇੱਥੋਂ ਨਾ ਇੱਥੋਂ ਐਂ ਸਿੱਧਾ ਕਰਕੇ ਇੱਥੋਂ ਐਂ ਸਿੱਧਾ ਕਰਕੇ ਆਹ ਵਾਲੀ ਚੀਜ਼ ਨਹੀਂ ਬਲੈਕ ਕਰਨੀ ਆ ਜਿਹੜੀ DRL ਪੂਰੇ ਸਿੱਧੇ ਸਿੱਧੇ ਲੱਗਣ ਇਹ ਜਿਹੜੀ ਹੈ ਨਾ ਆਹ ਸ਼ੇਪ ਆ ਮੈਨੂੰ ਇੰਨੀ ਮਤਲਬ ਪਸੰਦ ਆ ਪਰ ਇੰਨੀ ਪਸੰਦ ਨਹੀਂ ਆਈ ਮੈਂ ਕਿਹਾ ਉੱਤੇ ਐਕਸਪੈਰੀਮੈਂਟ ਕਰਕੇ ਦੇਖੀਏ ਕਿ ਸਿੱਧੀਆਂ ਹੀ ਹੋ ਜਾਣ ਉਹ ਜ਼ਿਆਦਾ ਬੈਟਰ ਲੱਗੂ ਮੇਰੇ ਹਿਸਾਬ ਨਾਲ ਬਾਕੀ ਕਰਕੇ ਪਤਾ ਲੱਗਣਾ ਇੱਕ ਆਹ ਚੀਜ਼ ਮੈਂ ਕਰਨੀ ਹਲੇ ਚਲੋ ਤੁਹਾਨੂੰ ਦੱਸ ਹੀ ਦਿੰਦਾ ਇੱਕ ਛੱਤ ਆਹ ਚੀਜ਼ਾਂ ਨਹੀਂ ਬਲੈਕ ਕਰਨੀਆਂ ਆਹ ਕੁਛ ਨਹੀਂ ਬਲੈਕ ਕਰਨਾ ਇਕੱਲੀ ਛੱਤ ਬਲੈਕ ਕਰਨੀ ਇਕੱਲੀ ਛੱਤ ਇੱਥੋਂ ਆਹ ਵਾਲਾ ਇਕੱਲੀ ਉੱਤੇ ਉੱਤਲਾ ਪਾਰਟ ਬਲੈਕ ਕਰਨਾ ਇਹ ਇੱਥੇ ਤੱਕ ਇਹ ਅੱਜ ਨਹੀਂ ਕਰਨਾ ਇਹ ਮੈਂ ਫੇਰ ਕਿਸੇ ਦਿਨ ਕਰਾਊਂਗਾ ਕਿਉਂਕਿ ਇਹਨੂੰ ਬਹੁਤ ਟਾਈਮ ਲੱਗਦਾ ਆ ਇਸ ਤੋਂ ਬਿਨਾਂ ਇਹ ਵੀਲ ਪੂਰਾ ਇੱਕ ਵਾਰੀ ਬਲੈਕ ਕਰਾ ਕੇ ਦੇਖਣੇ ਆ ਕਿ ਫੁੱਲ ਬਲੈਕ ਕਿੱਦਾਂ ਲੱਗੂਗੇ ਇਹ ਚੀਜ਼ਾਂ ਅੱਜ ਨਹੀਂ ਹੋਣੀਆਂ ਇਹ ਚੀਜ਼ਾਂ ਫੇਰ ਹੋਊਗੀਆਂ ਕਿਉਂਕਿ ਇਹਨਾਂ ਨੂੰ ਲੱਗਣਾ ਟਾਈਮ ਟਿੱਲ ਅੱਜ ਇੰਨਾ ਕਰਦੇ ਹਾਂ ਉਹ ਲੱਗ ਗਿਆ ਆਹ ਪੱਟੀ ਇਹ ਵੀ ਬਲੈਕ ਕਰਾ ਕੇ ਅੱਜ ਤਾਂ ਇੰਨਾ ਹੀ ਕਰਦੇ ਹਾਂ ਛੱਤ ਇਕੱਲੀ ਬਲੈਕ ਵੀ ਬਹੁਤ ਸੋਹਣੀ ਲੱਗੂ ਜਿੱਥੇ ਤੱਕ ਮੈਨੂੰ ਪਤਾ ਇਕੱਲੀ ਛੱਤ ਸੈਡਾ ਸੁੱਡਾ ਨਹੀਂ ਪੁੱਠੇ ਪੰਗੇ ਲੈਂਦਾ ਹਾਂ ਹਲੇ ਕਿਉਂਕਿ ਕਿਸੇ ਨੇ ਵੀ ਹੈ ਨਾ ਹਲੇ ਗੱਡੀ ਮੋਡੀਫਾਈ ਨਹੀਂ ਕਰਾਈ ਕੋਈ ਵੀ ਕਿਸੇ ਨੇ ਪੁੱਠਾ ਪੰਗਾ ਨਹੀਂ ਲਿਆ ਜਿਹੜਾ ਮੈਂ ਲੈਂਦਾ ਲੋਕ ਹੁਣ ਕਰਨ ਲੱਗ ਪਿਆ ਬੈਕ ਟੂ ਬੈਕ ਬਹੁਤ ਇਹਨਾਂ ਕੋਲ ਹੀ ਆਏ ਵੀਰ ਅਤੇ ਹੁਣ ਪਤਾ ਗੱਲ ਕੀ ਜਦੋਂ ਬੰਦੇ ਨੇ ਕਿਸੇ ਨੇ ਗੱਡੀ ਬਣਾਈ ਹੋਵੇ ਨਾ ਬੰਦਾ ਉਹ ਤੋਂ ਆਈਡੀਆ ਲੈ ਲੈਂਦਾ ਆ ਹਲੇ ਆਹ ਵਾਲੀ ਕਿਸੇ ਨੇ ਰੈਡੀ ਨਹੀਂ ਕਰਾਈ ਕਿਸੇ ਨੇ ਹਲੇ ਕੁਛ ਨਹੀਂ ਕੀਤਾ ਇਹ ਹੁਣ ਜਿੱਦਾਂ ਕਰਾਵਾਂਗੇ ਉੱਦਾਂ ਉੱਦਾਂ ਜਿਹਨੂੰ ਜੋ ਪਸੰਦ ਆਊਗਾ ਕਰੀ ਜਾਊਗਾ ਹਮੇਸ਼ਾ ਐਕਸਪੈਰੀਮੈਂਟ ਕਰਨੇ ਪੈਂਦੇ ਆ ਹਰੇਕ ਚੀਜ਼ ਨੂੰ ਕੁਛ ਵਧੀਆ ਕਰਨ ਲਈ ਐਕਸਪੈਰੀਮੈਂਟ ਕਰਨੇ ਪੈਂਦੇ ਆਪਾਂ ਉਹੀ ਕਰ ਰਹੇ ਹਾਂ ਐਕਸਪੈਰੀਮੈਂਟ ਹੀ ਕਰ ਰਹੇ ਹਾਂ ਕਿ ਕਿੱਦਾਂ ਲੱਗੂ ਅਤੇ ਕਿੱਦਾਂ ਨਹੀਂ ਲੱਗੂ ਇਹ ਹੁਣ ਟਾਈਮ ਹੀ ਦੱਸੂ ਦੋਨਾਂ ਨੂੰ ਬਰਾਬਰ ਖੜੀਆਂ ਕਰਕੇ ਤੁਹਾਨੂੰ ਦਿਖਾਊਂਗਾ ਇਹ ਵਾਲੀ ਅਤੇ ਆਪਣੀ ਜਿਹੜੀ 0066 ਆ ਦੋਨਾਂ ਨੂੰ ਫਿਰ ਦੱਸਿਓ ਕਿਹੜੀ ਵਧੀਆ ਲੱਗਦੀ ਅਤੇ ਕਿਹੜੀ ਨਹੀਂ ਮਤਲਬ DRL ਵੀ ਦਿਖਾਊਂਗਾ ਤੁਹਾਨੂੰ ਪੱਕਾ ਫੋਰ ਸ਼ੋਰ ਸੋ ਆਹ ਦੇਖੋ ਇਹ ਵਾਲਾ ਪਾਰਟ ਬਲੈਕ ਕਰਾਤਾ ਹੁਣ ਪਤਾ ਕੀ ਜਦੋਂ ਜਗੂਗੀਆਂ ਨਾ ਇਹ ਸਿੱਧੀਆਂ ਲੱਗੂਗੀਆਂ ਐਂ ਸੀ ਮੈਨੂੰ ਸੀ ਹੀ ਨਹੀਂ ਪਸੰਦ ਆਈ ਬਾਕੀ ਜਗਾ ਕੇ ਤੁਹਾਨੂੰ ਦਿਖਾਊਂਗਾ ਮੇਨਲੀ ਹਨੇਰੇ 'ਚ ਜ਼ਿਆਦਾ ਤੁਹਾਨੂੰ ਅਸਲੀ ਚੀਜ਼ ਦਿਖਾਊਂਗਾ ਕਿ ਕੀ ਲੱਗਦੀ ਹੈ ਅਤੇ ਕੀ ਨਹੀਂ ਲੱਗਦੀ ਬਹੁਤ ਵਧੀਆ ਬਾਈ ਬਹੁਤ ਵਧੀਆ ਯਾਰ ਬਾਈ ਦਾ ਬਹੁਤ ਵਧੀਆ ਕੰਮ ਲੱਗਾ ਯਾਰ ਟੂ ਬੀ ਓਨੈਸਟ ਹੁਣ ਇੱਕ ਵੀਲ ਜਸਟ ਟਰਾਇਲ ਹੀ ਕਰਨ ਲੱਗੇ ਹਾਂ ਕਿ ਟਰਾਇਲ ਦੇਖਣ ਲੱਗੇ ਹਾਂ ਰਫਲੀ ਕਰਨ ਲੱਗੇ ਹਾਂ ਹੁਣੇ ਹੀ ਲਾ ਦੇਣਾ ਆ ਕਿ ਪੂਰਾ ਬਲੈਕ ਵੀਲ ਕਿੱਦਾਂ ਦਾ ਲੱਗਦਾ ਆ ਬਸ ਇਹ ਰਹਿ ਗਿਆ ਹੋਰ ਛੱਤ ਆ ਛੱਤ ਦਾ ਵੱਖਰਾ ਦੇਣੇ ਆ ਮਤਲਬ ਛੱਤ ਇੰਨਾ ਪਾਰਟ ਕਰਾਉਣਾ ਆ ਇਹ ਵੀ ਤੁਹਾਨੂੰ ਦਿਖਾਵਾਂਗੇ ਫਿਰ ਕਿਸੇ ਦਿਨ ਥੱਲੇ ਫਿਲਹਾਲ ਲਈ ਵੀਲ ਦਾ ਕਰਨ ਲੱਗੇ ਦੇਖੋ ਪੂਰਾ ਵੀਲ ਸੋ ਬਸ ਹੁਣ ਰਫਲੀ ਜਿਹਾ ਕਰਨ ਲੱਗੇ ਕਿਉਂਕਿ ਮੈਨੂੰ ਵੀ ਘਰੋਂ ਫੋਨ ਆ ਗਿਆ ਜ਼ਰੂਰੀ ਜਾਣਾ ਆ ਬਸ ਉਹ ਬਾਈ ਹੁਣ ਰਫਲੀ ਜਿਹਾ ਕਰਕੇ ਦਿਖਾ ਦੇਣ ਲੱਗਾ ਆ ਜਿੱਥੇ ਤੱਕ ਹੁਣ ਮੈਨੂੰ ਲੱਗਦਾ ਕਿ ਮੈਨੂੰ ਆਹ ਜ਼ਿਆਦਾ ਸੋਹਣੇ ਲੱਗਣ ਲੱਗਦੇ ਆ ਬਹੁਤ ਦਿਨਾਂ ਤੋਂ ਮੈਂ ਆਹ ਕਰਾਉਣ ਨੂੰ ਫਿਰਦਾ ਮੈਨੂੰ ਸਾਰਿਆਂ ਨੇ ਕਿਹਾ ਰਹਿਣ ਦੇ ਪਰ ਮੇਰੀ ਗਰਾਰੀ ਸੀਗੀ ਕਿ ਪੂਰਾ ਬਲੈਕ ਕਰਾਵਾਂ ਬਲੈਕ ਕਰਾ ਕੇ ਕੁਛ ਹੋਰ ਹੀ ਲੱਗਣ ਲੱਗ ਪਿਆ ਯਾਰ ਉੱਦਾਂ ਕੁਛ ਹੋਰ ਲੱਗ ਰਿਹਾ ਆਹ ਦੇਖੋ ਯਾਰ ਮੈਨੂੰ ਲੱਗਦਾ ਪੇਂਟ ਹੀ ਕਰਾਉਣੇ ਪੈ ਜਾਣੇ ਫਿਰ ਇੱਕ ਵਾਰੀ ਪਹਿਲਾਂ ਰੇਡੀਅਮ ਟਕਾ ਕੇ ਦੇਖੂੰਗਾ ਜੇ ਟੈਗ ਗਿਆ ਦੈਨ ਵੈਲ ਐਂਡ ਗੁੱਡ ਆ ਹੈ ਨਾ ਕਿਉਂਕਿ ਬੰਦਾ ਫਿਰ ਕਦੇ ਵੀ ਡਬਲ ਚੋਇਸ ਕਰ ਸਕਦਾ ਹੈ ਨਾ ਲੋਕਾਂ ਨੂੰ ਦੇਖਣ ਨੂੰ ਪਤਾ ਲੱਗਣਾ ਕਿ ਖਰੇ ਨਵੇਂ ਹੀ ਪਵਾ ਲਏ ਆ
ਇਹ ਵੀ ਚੀਜ਼ ਲੱਗਣੀ ਨਾਲ ਕਦੇ ਉਹ ਕਦੇ ਆ ਚੋਇਸ ਹੋ ਗਈ ਡਬਲ। ਸੋ ਬਾਬਾ ਜੀ ਆਪਣੇ ਰਿਵਿਊ ਦਿਓ ਫੁੱਲ ਬਲੈਕ ਹੱਲੇ ਮੈਂ ਇਹਨੂੰ ਫੁੱਲ ਬਲੈਕ ਹੀ ਛੱਡਣ ਲੱਗਾ ਇੱਕ ਦੋਵਾਂ ਦਿਨਾਂ ਲਈ ਸਾਰਿਆਂ ਤੋਂ ਐਡਵਾਈਸ ਲੈ ਲੂੰਗਾ ਕਿ ਕਿਹੜਾ ਸੋਹਣਾ ਲੱਗਦਾ ਆਹ ਸੋਹਣਾ ਲੱਗਦਾ ਪਿਆ ਜਾਂ ਉਹ ਅਗਲਾ ਸੋਹਣਾ ਲੱਗਦਾ ਪਿਆ ਮੇਰੀ ਚੋਇਸ ਆ ਉਹ ਮੇਰੀ ਚੋਇਸ ਆਹ ਬਾਕੀ ਦੱਸੋ ਆਪਣੇ ਵਿਊ ਦਿਓ। ਬਾਬਾ ਜੀ ਗੱਡੀ ਖੜੀ ਕਰਤੀ ਪਹਿਲੇ ਲਿਫਟ ਲੈ ਕੇ ਖੜਾ ਸੀ ਕਿੱਦਾਂ ਭਾਅ ਜੀ ਕਿੱਦਾਂ ਬ੍ਰਦਰ ਠੀਕ ਹੈ ਬਹੁਤ ਵਧੀਆ ਲੱਗਾ ਬਹੁਤ ਦਿਨਾਂ ਬਾਅਦ ਦਿਖਿਆ ਚਲੋ ਹੁਣ ਹਲੇ ਕਿੰਨਾ ਵਰਕ ਪਿਆ ਦੋ ਸੈੱਟ ਪਏ ਦੋ ਸੈੱਟ ਕੀ ਲਾਇਆ ਅੱਜ ਬੈਕ ਤੇ ਭਾਈ ਕੱਲੇ ਲਾਉਣਾ ਨਹੀਂ ਨਹੀਂ ਭਾਜੀ ਹੈਗੇ ਉੱਪਰ ਦੱਸਿਆ ਵੀ ਨਹੀਂ ਆਏ ਤਾਂ ਦੱਸਿਆ ਵੀ ਨਹੀਂ ਉਹ ਭਾਜੀ ਉਦੋਂ ਹੀ ਪ੍ਰੋਗਰਾਮ ਬਣ ਗਿਆ ਜਾਣ ਦਾ ਜਾਣਾ ਨਹੀਂ ਹੈਗਾ ਆਏ ਹੀ ਅੱਜ ਆ ਭਾਜੀ ਅੱਜ ਭਾਈ ਦੇ ਬੋਰਡ ਲੱਗ ਜਾਣੇ ਵੈਲਕਮ ਕਾਹਦੇ ਅੱਛਾ ਉਹ ਵੀ ਕਰਨੀ ਹੋਣੀ ਫਿਰ ਰੈਲੀ ਵੀ ਕੱਢਣੀ ਹੋਣੀ ਬਸ ਭਾਜੀ ਬਹੁਤ ਵਧੀਆ ਵੀਰੇ ਹੋ ਗਿਆ ਰੈਗੂਲਰ ਹੋਰ ਹੋਰ ਚੱਲ ਸ਼ੁਕਰ ਹੈ 4-5 ਦਿਨਾਂ ਤੋਂ ਪਰ ਟੀਵੀ ਚ ਲੈ ਦੀ ਸੀ ਇੱਥੇ ਸਾਹਮਣੇ ਲੱਗਾ ਹੋਇਆ ਸੀ ਪ੍ਰੋਗਰਾਮ ਭਾਜੀ ਰਹਿੰਦੇ ਟੀਵੀ ਤੇ ਅੱਛਾ ਮੇਰਾ ਆਉਂਦਾ ਪਿਆ ਸੀ ਕਿਆ ਬਾਤ ਹੈ ਮੇਰਾ ਪ੍ਰੋਗਰਾਮ ਆਉਂਦਾ ਜੀ ਉੱਥੇ ਆਪੇ ਹਿਸਾਬ ਲਾ ਲਓ ਫੈਨ ਫੋਲੋਇੰਗ ਵਧੀ ਜਾਂਦੀ ਆ ਫੇਰ ਲੇਟ ਕਦੇ ਟਾਈਮ ਤੇ ਨਾ ਆਇਓ ਮੈਂ ਨਹੀਂ ਮੈਂ ਤਾਂ ਟਾਈਮ ਤੇ ਭਾਈ ਰਸਤੇ 'ਚ ਪੁਲਿਸ ਵਾਲਿਆਂ ਨੇ ਰੋਕ ਲਿਆ ਕਹਿੰਦੇ ਤੁਹਾਡਾ ਸਹਿਜ ਕਿੱਥੇ ਉਹਨੂੰ ਡੱਕਣਾ ਵਾ ਹਾਂ ਚਲੋ ਬਿਗੈਸਟ ਗੱਪ ਹੈ ਆਫ ਦੀ ਈਅਰ ਕਹਿੰਦਾ ਸਾਲ ਐਂਡ ਹੋਣ ਤੇ ਆ ਗਿਆ ਹਲੇ ਤੱਕ ਗੱਪ ਨਹੀਂ ਕੋਈ ਸਿੱਟੀ ਵੱਡੀ ਜੀ ਭੈਣ ਤੋਂ ਯਾਦ ਰਵੇ ਕਿ ਉਸ ਸਾਲ ਕਿਹੜੀ ਗੱਪ ਸੁੱਟੀ ਸੀ ਭਾਈ ਇੱਕ ਹੋਰ ਛੱਡਾਂਗੇ ਛੇਤੀ ਛੱਡ ਅਗਲੇ ਬਲੌਗ 'ਚ ਓ ਸਟੇ ਟਿਊਨ ਸੋ ਬਾਬੇ ਲੈਗ ਇਕੱਲੀ ਬਾਰ ਤੋਂ ਸਟਾਰਟ ਕਰ ਲਈ ਪਿਛਲੇ ਵਾਰ 10 ਦੀਆਂ ਪਲੇਟਾਂ ਨਾਲ ਹੀ ਵੇਟ ਲਾਇਆ ਸੀ ਇਸ ਵਾਰੀ ਦੇਖਦੇ ਕਿੱਥੇ ਤੱਕ ਜਾ ਹੁੰਦਾ ਕਿੰਨਾ ਲੈਵਲ ਅਪ ਕਰ ਹੁੰਦਾ ਅਤੇ ਕਿੰਨਾ ਨਹੀਂ ਸੋ 10-10 ਦੀਆਂ ਪਲੇਟਾਂ ਤੋਂ ਇਟਮੀਨਸ 40 ਸੀ ਅਤੇ ਸਿੱਧਾ 90 'ਤੇ ਪਹੁੰਚ ਚੁੱਕੇ ਹਾਂ ਦੂਜੇ ਸੈੱਟ 'ਚ ਬਾਕੀ ਦੇਖਦੇ ਕਿੱਥੇ ਤੱਕ ਜਾਂਦੇ ਹਾਂ ਹਲੋ ਵਨ ਵਨ ਟੂ ਥ੍ਰੀ ਫੋਰ ਵਧੀਆ ਯਾਰ ਦੂਜੇ ਸਕੈਜੂਲ 'ਚ 90 ਤੱਕ ਆ ਗਏ ਹਾਂ ਬਹੁਤ ਗੁੱਡ ਆ ਹਲੇ ਚੱਲਦੇ ਹਾਂ 120 ਤੱਕ ਤਾਂ ਜਾਵਾਂਗੇ ਹਲੇ ਸੋ ਬਾਬਾ ਲਾਸਟ ਟਾਈਮ ਜਦੋਂ ਮੈਂ ਵਰਕ ਲਾਇਆ ਸੀ ਉੱਦਣ ਮੈਂ ਕਿਹਾ ਸੀ ਕਿ ਕੁਆਂਟਲ ਤੱਕ ਜਾਊਂਗਾ ਕੋਸ਼ਿਸ਼ ਰਹੂਗੀ ਬਟ 90 ਲਾ ਕੇ ਵੀ ਹੁਣ ਮੈਨੂੰ ਲੱਗਦਾ ਕਿ ਈਜ਼ਲੀ 120 ਤੱਕ ਜਾ ਸਕਦਾ ਹਾਂ ਹਲੇ ਸਿਰਫ ਦੂਜਾ ਸਕੈਜੂਲ ਆ ਵਧੀਆ ਹੋ ਗਿਆ ਮੈਨੂੰ ਇੰਨਾ ਛੇਤੀ ਰਿਕਵਰ ਹੋਣਾ ਲੱਗਦਾ ਨਹੀਂ ਸੀ ਬਟ ਦੂਜੇ ਸਕੈਜੂਲ 'ਚ ਆਪਾਂ ਰਿਕਵਰ ਕਰ ਗਏ ਕਾਫੀ ਹੱਦ ਤੱਕ ਬਹੁਤ ਗੁੱਡ ਆ 120 ਕਿਹਾ ਆ ਮੇ ਬੀ ਇੱਥੋਂ ਵੀ ਉੱਤੇ ਜਾਵਾਂ ਕੋਸ਼ਿਸ਼ ਆ ਦੇਖਦੇ ਕੋਸ਼ਿਸ਼ ਕਿੱਥੇ ਤੱਕ ਸਕਸੈਸ ਹੁੰਦੀ ਆ ਉੱਧਰ ਉਹ ਵੀ 80 ਤੱਕ ਪਹੁੰਚ ਗਿਆ ਭਾਵੇਂ ਹਲੇ ਕੋਈ ਡਾਈਟ ਡੂਟ ਨਹੀਂ ਚੱਲਦੀ ਬਟ ਕੰਪਨੀ ਮੈਟਰ ਕਰਦੀ ਆ ਗੁੱਡ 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 ਖਿੱਚ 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 ਚੱਕ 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 ਬਹੁਤ ਵਧੀਆ ਉਹ ਸ਼ੇਰ ਸਾਡਾ ਲੈ ਕੇ ਲਾਉਂਦਾ ਹੀ ਨਹੀਂ ਆ ਉਹਦੇ ਕੋਈ ਇੰਜਰੀ ਹੋਈ ਆ ਉਹ ਹਲੇ ਰਿਕਵਰ ਹੋ ਰਿਹਾ ਕਮ ਔਨ ਬਰਡੀ 120 ਲਾਈਟ ਵੇਟ ਟੂ ਮੋਰ ਕਮਾਨ ਪੁਸ਼ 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 ਵਨ ਮੋਰ ਲਾਸਟ ਵਨ ਬੇਬੀ ਓ ਭਾਈ ਸਿਰਾ ਕਰਾ ਦਿੱਤਾ 120 ਇਜ਼ ਗੁੱਡ ਇਨ ਦੀ ਸੈਕਿੰਡ ਸਕੈਜੂਲ ਇੰਨਾ ਬਲੀਵ ਨਹੀਂ ਸੀ ਬਟ ਕਰ ਗਏ 3 ਰੈਪ ਇਜ਼ ਓਕੇ ਹਲੇ ਵੀ 70% ਆਈ ਗੈਸ ਮੈਂ ਰਿਕਵਰ ਕਰ ਚੁੱਕਾ 90 ਆ ਲੈਟਸ ਗੋ 140 ਲਾਇਆ ਹੋਇਆ ਹਾਂ ਤੇ ਫਿਰ ਕਾਹਨੂੰ ਐਵੇਂ ਇਹ ਵਾਪਸ ਸਾਰਿਆਂ ਨੂੰ ਚੱਲ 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 ਵਾਪਸ ਤਾਂ ਮੈਂ ਹੁਣ ਲਿਆ ਕੇ ਛੱਡੂ ਸਾਰਿਆਂ ਨੂੰ ਮੈਂ ਢਿੱਲ ਵਰਤ ਲੈਣਾ ਸਾਰੇ ਢਿੱਲੇ ਹੋ ਜਾਂਦੇ ਆ ਚੱਕ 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 ਈਜ਼ੀ ਬ੍ਰੋ ਯਪ ਲਾਈਟ ਵੇਟ ਯਾ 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 ਕਮ ਔਨ ਕਮ ਔਨ ਕਮ ਔਨ ਲੈਟਸ ਐਚ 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 ਖਿੱਚ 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 ਯਪ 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 ਟੂ ਮੋਰ ਈਜ਼ੀ ਈਜ਼ੀ ਵਨ ਮੋਰ ਖਿੱਚ ਦੇ ਇੱਕ ਸ਼ੇਰ ਆਉਣੇ 140 ਈਜ਼ਲੀ ਲੱਗ ਸਕਦਾ ਬਟ ਲਾਉਣਾ ਨਹੀਂ ਰੀਜ਼ਨ ਇੰਜਰੀ ਹੋ ਸਕਦੀ ਆ ਹਲੇ ਸਟਰੈਂਥ ਨਹੀਂ ਬਣੀ ਨਹੀਂ ਆ ਮਸਲ ਹਲੇ ਬਹੁਤ ਡੀਹਾਈਡਰੇਟ ਆ ਕਿਤੇ ਵੀ ਇੰਜਰੀ ਦਾ ਪਾਰਟ ਹੋ ਸਕਦਾ ਬਟ ਆਪਾਂ ਹਲੇ 120 ਇਜ਼ ਵੈਰੀ ਗੁੱਡ ਇੱਥੇ ਸਟੋਪ ਲਾ ਰਹੇ ਹਾਂ
ਅਗਲੀ ਵਾਰੀ ਜਿੰਨਾ ਮਸਲ ਹਾਈਡਰੇਟ ਹੋਈ ਗਿਆ ਉਨਾ ਉਨਾ ਆਪਾਂ ਰਿਕਵਰੀ ਕਰੀ ਜਾਣੀ ਆ। ਅਗਲੀ ਵਾਰੀ 140 ਪੱਕਾ 140 ਯਾਰ 150 ਤੇ ਵੀ ਜਾ ਸਕਦੇ ਅਗਲੀ ਵਾਰੀ ਨੋ ਪ੍ਰੋਬਲਮ ਕਰਕੇ ਦਿਖਾਵਾਂਗੇ। ਹੁਣ ਲਾਈਟ ਵੇਟ ਇੱਕ ਲਾਈਏ ਦੈਨ ਸਕੁਐਡ ਫਿਨਿਸ਼ ਕਰੀਏ। ਨੈਕਸਟ ਇਜ਼ ਲੰਚਿਸ ਸੋ ਲੰਚਿਸ ਲਾ ਰਹੇ ਹਾਂ ਲਾਈਟ ਵੇਟ ਬਿਕੋਜ਼ ਰੀਜ਼ਨ ਇਹ ਆ ਕਿ ਲੈਗ 'ਤੇ ਜੇ ਆਪਾਂ ਹੈਵੀ ਵੇਟ ਲਾਈਏ ਥੋੜ੍ਹਾ ਲੋਡਿਡ ਲਾਈਏ ਤਾਂ ਮਸਲ 'ਤੇ ਭਾਰ ਆ ਸਕਦਾ ਫਿਰ ਤੋਂ ਉਹੀ ਗੱਲ ਇੰਜਰ ਹੋ ਸਕਦਾ। ਬਟ ਜਿਹੜਾ ਆਪਾਂ ਅੱਜ ਸਕੁਐਡ ਕੀਤੀ ਆ ਬਹੁਤ ਪਲੱਸ ਪੁਆਇੰਟ 'ਚ ਆ ਇਸ ਕਰਕੇ ਦਿਮਾਗ ਨਾਲ ਕਦੇ ਵੀ ਇੱਦਾਂ ਨਹੀਂ ਕਿ ਸਿਸਟਮੈਟਿਕ ਹੀ ਬਹੁਤ ਅਸੀਂ ਬਸ ਮਸਲ ਨੂੰ ਪੰਪ ਮਸਲ ਦੀ ਮਤਲਬ ਪੂਰੀ ਇੰਡੋਰੈਂਸ ਸਟੈਮਿਨਾ ਐਵਰੀਥਿੰਗ ਕਰਕੇ ਹੀ ਹਟਦੇ ਹਾਂ ਕਿ ਮਤਲਬ ਪੂਰਾ ਪਤਾ ਲੱਗ ਜਾਵੇ ਕਿ ਅੱਜ ਵਰਕਆਊਟ ਲਾਇਆ ਕਿੱਦਾਂ ਲਾਉਣਾ ਕਿੱਦਾਂ ਨਹੀਂ ਇਹ ਸਾਡੇ ਆਪਣੇ ਰੂਲ ਆ। ਥੱਲੇ ਨਾ ਬੋਡੀ ਬਹੁਤ ਟਾਈਟ ਚੱਲ ਰਹੀ ਆ ਸੋ ਪਹਿਲਾਂ ਹੁਣ ਅਸੀਂ ਹੈਮੀਜ਼ ਨੂੰ ਪੂਰਾ ਖਿੱਚਣ ਲੱਗੇ ਹਾਂ ਮੀਨਸ ਹੈਮਸਟ੍ਰਿੰਗ ਨੂੰ ਹੈਮਸਟ੍ਰਿੰਗ ਤੋਂ ਬਾਅਦ ਲਾਸਟ ਇੱਕ ਵਟਸਐਪ ਦਾ ਇੱਕ ਸੈੱਟ ਲਾ ਦੇਵਾਂਗੇ ਦੈਟਸ ਇਟ। ਜਦੋਂ ਕੋਈ ਮਸ਼ੀਨ ਵਿਹਲੀ ਨਾ ਹੋਵੇ ਮੈਂ ਲਾ ਕੇ ਹਟਿਆ 17:30 7:30 ਲਾ ਰਿਹਾ ਬਟ ਲਿਟਰਲੀ ਹੈ ਨਾ ਨਹੀਂ ਮਜ਼ਾਕ ਦੀ ਗੱਲ ਨਹੀਂ ਤਾਰੀਫ ਹੀ ਕਰਨ ਲੱਗਾ ਤੇਰੀ ਰੀਜ਼ਨ ਪਿਛਲੀ ਵਾਰੀ ਅਸੀਂ 5-5 ਚੱਕੀਆਂ ਸੀ ਸਾਡੀਆਂ ਲੱਤਾਂ ਕੰਬਦੀਆਂ ਸੀ ਇਸ ਵਾਰੀ ਸਟਰੈਂਥ ਇੰਨੀ ਕੁ ਆ ਗਈ ਕਿ ਲੱਤਾਂ ਨਹੀਂ ਕੰਬਦੀਆਂ। ਮੈਂ 17:30 ਵੀ ਲਾਇਆ ਬਟ ਮੇਰੀਆਂ ਲੱਤਾਂ ਨਹੀਂ ਕੰਬੀਆਂ ਪੂਰਾ ਲਾ ਕੇ ਦਿਖਾਉਂਗਾ ਬਿਨਾਂ ਲੱਤਾਂ ਹਾਂ ਹਾਂ ਈਜ਼ਲੀ ਯਾਰ ਇਹ 'ਚ ਕੋਈ ਫੁਕਰੀ ਨਹੀਂ ਹੁੰਦੀ ਕਿ ਹਾਂਜੀ ਤੁਸੀਂ ਦੂਜੀ ਵਾਰੀ ਆਏ ਆ ਅਤੇ ਹੈਵੀ ਵੇਟ ਚੱਕਣ ਲੱਗੋ ਕਦੇ ਵੀ ਕਿਸੇ ਨੂੰ ਨਾ ਜੱਜ ਨਹੀਂ ਕਰਨਾ ਚਾਹੀਦਾ ਕਵਰ ਤੋਂ ਕਿ ਉਹ ਬੰਦੇ 'ਚ ਕੀ ਛੁਪਿਆ ਨਾ ਉਹ ਤੁਹਾਨੂੰ ਕਈ ਵਾਰੀ ਹੈ ਨਾ 10 ਦਿਨਾਂ ਬਾਅਦ ਫਿਰ ਮੂੰਹ 'ਤੇ ਚਪੇੜ ਮਾਰਦਾ ਹੁੰਦਾ ਕਿ ਆਹ ਚੱਕ ਸਹੀ ਗੱਲ ਹਾਂ ਠੀਕ ਆ ਹਰੇਕ ਵੀਰਲੀ ਆ ਕਦੇ ਵੀ ਆਹ ਬੰਦਾ ਮੈਂ ਸਪੈਸ਼ਲੀ ਨਾ ਕਦੇ ਵੀ ਮੈਂ ਕਿਸੇ ਨੂੰ ਜੱਜ ਕਰਦਾ ਨਹੀਂ ਦਿਖੂੰਗਾ ਕਦੇ ਵੀ ਮੇਰੇ ਜਿੰਮ 'ਚ ਵੀ ਜਿੰਨੇ ਵੀ ਮੁੰਡੇ ਹੁੰਦੇ ਕਦੇ ਮੈਂ ਕਿਸੇ ਨੂੰ ਜੱਜ ਨਹੀਂ ਕਰਦਾ ਆਪਾਂ ਕਹੀਦਾ ਬਾਈ ਖਿੱਚ ਦੇ ਜਿੰਨਾ ਵੀ ਅੱਜ ਖਿੱਚ ਸਕਦਾ ਖਿੱਚ ਦੇ। ਲਾਸਟ ਸੈੱਟ ਬਾਬਾ ਜੀ ਰਹਿ ਗਿਆ ਆਪਣਾ ਐਕਸਟੈਂਸ਼ਨ ਦੈਨ ਕਾਬਸ ਇੰਨਾ ਕੁ ਤੁਸੀਂ ਸਕੈਜੂਲ ਲਾਉਂਗੇ ਟੂ ਗਰੋ ਯੂਅਰ ਸਟਰੈਂਥ ਦੈਨ ਇਟਸ ਇਹ ਵਾਲਾ ਬਹੁਤ ਜ਼ਿਆਦਾ ਵਧੀਆ ਹੋਵੇ ਜੀ। ਸੋ ਜੇ ਤੁਸੀਂ ਕਰਨਾ ਆ ਦੈਨ ਇਹ ਤੁਸੀਂ ਸਕੈਜੂਲ ਪਰਸਨਲੀ ਵੀ ਲਾ ਸਕਦੇ ਆ ਕੋਈ ਇੱਥੇ ਦੂਜੀ ਰਾਏ ਨਹੀਂ ਕਿ ਤੁਸੀਂ ਨਹੀਂ ਲਾ ਸਕਦੇ ਅਤੇ ਬਾਕੀ ਜੇ ਇੱਦਾਂ ਦੇ ਸਕੈਜੂਲ ਚਾਹੀਦੇ ਆ ਰੈਗੂਲਰ ਚਾਹੀਦੇ ਆ ਕਿਉਂਕਿ ਹੁਣ ਜਿੰਮ ਰੈਗੂਲਰਲੀ ਲੱਗਣ ਵਾਲਾ ਆ ਦੈਨ ਸਬਸਕ੍ਰਾਈਬ ਕਰ ਲਓ ਕਮੈਂਟ 'ਚ ਦੱਸ ਦਿਓ ਕਿ ਬਾਈ ਜੀ ਤੁਹਾਨੂੰ ਚਾਹੀਦੇ ਆ ਇਹ ਰੋਜ਼ ਦੇ ਸਕੈਜੂਲ ਦੈਨ ਆਪਾਂ ਜ਼ਰੂਰ ਦੱਸਾਂਗੇ। ਸੋ ਬਾਬਾ ਜੀ ਵਰਕਆਊਟ ਹੋ ਗਿਆ ਡਨ ਨਿਕਲਣ ਲੱਗੇ ਹੁਣ ਉੱਧਰ ਦੇਖੋ ਸ਼ੂਟ ਹੋ ਰਿਹਾ ਉਹ ਆ ਜਾਓ ਹੁਣ ਆਪਾਂ ਚੱਲੇ ਥੱਲੇ ਇਹਨਾਂ ਤੋਂ ਹੁਣ ਆਪਾਂ ਇੱਕ ਐਡਵਾਈਸ ਲਵਾਂਗੇ ਜਿਹੜੀ ਆਪਾਂ ਹੁਣੇ 3666 'ਤੇ ਖੁਰਾਫਾਤ ਕਰਕੇ ਆਏ ਹਾਂ ਕਿ ਦੋਨਾਂ 'ਚੋਂ ਕਿਹੜੀ ਚੀਜ਼ ਕਰਨੀ ਚਾਹੀਦੀ ਕਿਹੜੀ ਨਹੀਂ ਉਹ ਇਹਨਾਂ ਤੋਂ ਐਡਵਾਈਸ ਲਵਾਂਗੇ ਹਲੇ ਇਹਨਾਂ ਨੂੰ ਮੈਂ ਦੱਸਿਆ ਨਹੀਂ ਕਿ ਮੈਂ ਕੀ ਕੀਤਾ ਆ ਸਾਹਮਣੇ ਆ ਕੇ ਦਿਖਾਊਂਗਾ ਵੀ ਇਹਨਾਂ ਦੋਨਾਂ 'ਚੋਂ ਕੀ ਇਹ ਜਾਂ ਇਹ ਥੱਲੇ ਚੱਲ ਫੇਰ ਦੱਸਦਾ ਉਹੀ ਆ ਕੰਪਨੀ ਆਪਾਂ ਇਹਨੂੰ ਦੇਖੋ ਇਹਨੂੰ ਫਰਕ ਕੀ ਲੱਗਾ ਵਾਈਜ਼ਰ ਇਹ ਫਰਕ ਹੀ ਨਹੀਂ ਆ ਜਿਹੜਾ ਮੈਂ ਤੁਹਾਨੂੰ ਪੁੱਛਣ ਲਈ ਲੈ ਕੇ ਆਇਆ ਯਾਰ ਉਹ ਪਤਾ ਮੈਂ ਤੁਹਾਨੂੰ ਗੱਲ ਦੱਸਦਾ ਮੈਂ ਫੋਟੋ ਖਿੱਚੀ ਆ ਫੋਟੋ ਖਿੱਚ ਕੇ ਵੀ ਵੀਡੀਓ 'ਚ ਵੀ ਦੇਖਿਆ ਉਹ ਵੱਡਾ ਲੱਗਦਾ ਪਿਆ ਆ ਦੇਖਣ ਤੋਂ ਇਹ ਏਦਾਂ ਕਰਵੀ ਆ ਹੋ ਕੇ ਇਹ ਛੋਟਾ ਲੱਗਦਾ ਪਿਆ ਆ ਹੁਣ ਉਹੀ ਕਰਾਉਣ ਲੱਗਾ ਸਾਰੇ ਪਿਛਲਾ ਸ਼ੀਸ਼ਾ ਜੈੱਟ ਕਰਾਓ ਹਲੇ ਪੂਰੀ ਗੱਡੀ ਜੈੱਟ ਕਰਾਉਣੀ ਆ ਲੰਗਰ ਪ੍ਰੋਟੀਨ ਦਾ ਲੰਗਰ ਸੋ ਬਾਬਾ ਜੀ ਆਪਾਂ ਚੱਲੇ ਹੁਣ ਡਾਈਟ ਖਾਣ ਉੱਪਰ ਗਰਾਊਂਡ ਫਲੋਰ ਤੇ ਭਾਈ ਚੱਲ ਗਏ ਖੜੇ ਆ ਨਹੀਂ ਨਾਲ ਹੀ ਆ ਉੱਧਰ ਜਾਣਾ ਮੋਲਟਾ ਓਕੇ ਓਕੇ ਆ ਗਿਆ ਮੈਂ ਡਾਈਟ ਖਾ ਕੇ ਤੇ ਫੇਰ ਇਹਨਾਂ ਨੂੰ ਹੁਣ ਮੈਂ ਲਾਉਂਗਾ ਆ ਕੇ ਦੁਬਾਰਾ ਇੱਥੇ ਆ ਖੜੀ ਇਹਨਾਂ ਦੀ ਡਾਡੀ ਸੋ ਐਜ਼ ਯੂ ਨੋ ਆਪਾਂ ਇੱਥੋਂ ਹੀ ਡਾਈਟ ਖਾਈ ਦੀ ਫਿਸ਼ ਫੁਸ਼ ਆਪਾਂ ਇੱਥੋਂ ਖਾਈ ਦੀ ਆ ਤੇ ਬਸ ਹੁਣ ਫਿਸ਼ ਚੱਕ ਲਈਏ ਖਾਂਦੇ ਨਹੀਂ ਦਿਖਾਉਣਾ ਐਵੇਂ ਨਜ਼ਰ ਲੱਗ ਜੂ ਇੱਦਾਂ ਓਕੇ ਮਿੱਤਰੋ
ਮਿਲਦੇ ਆ ਕੱਲ ਨੂੰ ਫੇ ਚੱਲ ਬਈ ਸ਼ੇਰਾ ਕੋਈ ਨਹੀਂ ਤੇਰਾ ਮਿਲਦੇ ਆ ਤੇਰਾ ਹੁਣ ਆਪਾਂ ਸਿੱਧਾ ਘਰੇ ਆ ਕੋਕਾ ਤੁਹਾਡੀਆਂ ਹੀ ਆ ਨਾ ਹੈ ਕੋਕਾ ਦਾ ਹਾਂ ਕੋਕਾ ਮੇਰੀਆਂ ਕੋਕਾ ਮੇਰੀਆਂ ਪੂਰੇ ਰਾਤ ਦੀਆਂ ਤਿੰਨ ਦੇਖੋ ਕਿੰਨੇ ਫਾਸਲੇ ਤੇ ਖੜੀ ਕਰਨੀ ਪੈਂਦੀ ਕੈਮਰੇ ਦਾ ਫਾਇਦਾ ਜਮਾਂ ਪਤਾ ਲੱਗ ਜਾਂਦਾ ਅੱਗੇ ਬੰਦਾ ਖੜਾ ਕਰਨ ਦੀ ਆਪਾਂ ਨੂੰ ਲੋੜ ਹੀ ਨਹੀਂ ਜੇ ਆ ਗਿਆ ਘਰੇ ਹਲੇ ਇੱਕ ਵਲੌਗ ਮਤਲਬ ਮੈਂ ਪੈਂਡਿੰਗ ਚੱਲ ਰਿਹਾ ਹਾਂ ਜਿਹੜਾ ਗੋਪੀ ਵਾਲੇ ਦੇ ਬਰਥਡੇ ਵਾਲਾ ਕੱਲ੍ਹ ਵਲੌਗ ਬਣਾਇਆ ਸੀ ਹਲੇ ਉਹ ਮੈਂ ਮਤਲਬ ਕੱਲ੍ਹ ਨੂੰ ਪੋਸਟ ਕਰਨਾ ਆ ਇਹ ਵਾਲਾ ਹੋਊਗਾ ਪਰਸ ਨੂੰ ਸੋ ਇੱਦਾਂ ਸਕੈਜੂਲ ਚੱਲ ਰਿਹਾ ਹਲੇ ਮੈਂ ਉਹ ਵੀ ਐਡਿਟ ਕਰਨਾ ਹਲੇ ਮੈਂ ਇਹ ਵੀ ਐਡਿਟ ਕਰਨਾ ਸੋ ਬਹੁਤ ਜ਼ਿਆਦਾ ਸਟਰਗਲ ਹੈ ਇਸ ਚੀਜ਼ 'ਚ ਲੱਗਦੀ ਬਹੁਤ ਸੌਖੀ ਹੁੰਦੀ ਆ ਕੋਈ ਔਰ ਕੀ ਆ ਵਲੌਗ ਹੀ ਬਣਾਉਂਦੇ ਆ ਵੀਡੀਓ ਬਣਾ ਕੇ ਪਾ ਦਿੰਦੇ ਆ ਕੀ ਇਹ ਚੌਖਾ ਬਾਬਾ ਜੀ ਬਹੁਤ ਔਖਾ ਆ ਬਹੁਤ ਔਖਾ ਆ ਲਿਟਰਲੀ ਇੱਕ ਸਿੰਗਲ ਸੈਕਿੰਡ ਟਾਈਮ ਨਹੀਂ ਮਿਲਦਾ ਕਿਉਂਕਿ ਸਾਰਾ ਦਿਨ ਕੰਟੈਂਟ ਵਾਲ ਦਿਮਾਗ ਰਹਿੰਦਾ ਕਿ ਕੀ ਦਈਏ ਕੀ ਨਾ ਦਈਏ ਕੀ ਦਿਖਾਈਏ ਤੁਹਾਨੂੰ ਸੋ ਦੈਟ ਕਿ ਤੁਹਾਡਾ ਦਿਲ ਵੀ ਲੱਗੇ ਚਲੋ ਹੁਣ ਆ ਗਿਆ ਘਰੇ ਫਟਾਫਟ ਨਾ ਗੱਲਾਂ ਕਰਦੇ ਹੋਏ 9 ਵੱਜ ਗਿਆ ਅਤੇ 9 ਵਜੇ ਅੱਗੇ ਮੈਂ ਪਹਿਲਾਂ ਸੌਂਦਾ ਹੁੰਦਾ ਸੀ ਪਰ ਹੁਣ ਮੈਨੂੰ ਤੁਹਾਨੂੰ ਕੰਟੈਂਟ ਦੇਣ ਲਈ ਪ੍ਰੋਪਰ ਕੰਟੈਂਟ ਬਣਾਉਣਾ ਪੈਂਦਾ ਆ ਐਡਿਟ ਕਰਨਾ ਪੈਂਦਾ ਆ ਫਿਰ ਤੁਹਾਨੂੰ ਪੋਸਟ ਕਰਕੇ ਸਵੇਰੇ ਪ੍ਰੈਜੈਂਟ ਕਰਨਾ ਪੈਂਦਾ 10 ਵਜੇ ਚਲੋ ਮਿਲਦਾ ਹੁਣ ਤੁਹਾਨੂੰ ਅਗਲੇ ਵਲੌਗ ਲਈ ਟਿਲ ਦੈਨ ਬਾਏ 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 ਬਾਏ।